हेलो फ्रेंड्स, किवें हो तुसी सारे? आई होप तुसी सारे बहुत चंगे हो। फ्रेंड्स, अज मैं थोड़े को टॉपिक लैके आई हाँ जो डायरेक्टिंग दे एलीमेंट्स ऑफ डायरेक्टिंग, और बहुत ही वधिया और बहुत ही सिंपल लैंग्वेज थोड़े नाल टॉपिक डिस्कस करांगे। इस वीडियो दे विच प्रॉपर हिंदी या पंजाबी होएगी, कोई तुहानू इदा नहीं होएगा कि टॉपिक का कोई भी पॉइंट है जो समझ नहीं आएगा। सो हुणे ही इस वीडियो नू लाइक कर दो, क्योंकि एंड तक तुहानू याद भूल जाना। तुसी टॉपिक दे विच इन्ने मगरूम होने वाले हो कि तुहानू बहुत वधिया तरीके नाल क्लैरिटी मिल जाएगी। और अगर फिर भी तुहानू कुछ भी डाउट रह जाता है तो तुसी मैनू कमेंट सैक्शन च दस सकते हो, सो दैट तुहाडे डाउट्स क्लीयर किए जा सकन। और अगर किसी ने मेरे बनाए हुए नोट्स की PDF वगैरह कुछ भी चाहिए है तो वह मैनू टैलीग्राम पर मैसेज कर सकता है, डिस्क्रिप्शन जो दा थानू लिंक प्रोवाइड कर दिता जाएगा। ठीक है फ्रेंड्स, बहुत ही ईजी टॉपिक रहने वाला है। और इस तो पहले मैं थोड़े नाल एक वीडियो डिस्कस ऑलरेडी कर चुकी हूँ, जो कि डायरेक्टिंग चैप्टर के रिलेटिड वो मीनिंग्स एंड ओदे नेचर्स, और वो क्वेश्चन जोड़ा है एग्जाम के बहुत बार आ चुका है। 4-6 marks डायरेक्टिंग का मीनिंग एंड ओदे नेचर बहुत बार वो क्वेश्चन एग्जाम च आया। एंड आई होप फ्रेंड्स तुसी इस क्वेश्चन की वीडियो देख रखी है। जो तुहानू कोई भी डाउट है या कुछ भी है, अगर किसी ने वो वीडियो नहीं देखी है तो उसका लिंक तुहानू ऊपर आई बटन विच मैं दे देंगी, एंड नीचे डिस्क्रिप्शन च भी दे देंगी। एंड उसके रिलेटेड मैं एक प्लेलिस्ट भी प्रिपेयर कर रही हूँ बिजनेस स्टडी के रिलेटिड, क्योंकि तुहाडे हजे Term 2 के एग्जाम्स ने। सो उन्हें माइंड च रख के ही वो प्लेलिस्ट प्रिपेयर की जा रही है। फिलहाल वही चैप्टर्स कवरअप करेंगे जो थोड़े Term 2 के एग्जाम च आने हैं। सो नैक्सट टाइम तो जिदा ही खुल जाएगा सब कुछ तो आप पिछले चैप्टर्स भी कवरअप कर लेंगे। सो फ्रेंड्स, मेन थोड़े नाल मेरी इस वीडियो में एक ही रिक्वेस्ट है, जो तुम हजे तक साढ़े चैनल सबसक्राइब नहीं किया है तो सबसक्राइब करके बैल आइकन ऑन जरूर कर लेना, सो दैट अगों की भी जो भी इदा की वीडियो से कोई अपलोड करिए तो नोटिफिकेशन सब तो पहला तुहानू ही रिसीव हो। फ्रेंड्स, तुहानू साइट पर सारा शो हों रहेगा जो जो आप करवावे विद द हैल्प ऑफ PDF। सो तुहानू बहुत ज़्यादा हेल्प मिलने वाली है इन नोट्स के थ्रू। सो तुसी पूरा ध्यान नाल समझना जो भी इहदा मैं तुहानू समझावांगी। फिलहाल अज दे टॉपिक है जिहड़ा एलीमेंट्स ऑफ डायरेक्टिंग, बहुत वधिया तरीके नाल एक्सप्लेन करन दी मेरी पूरी कोशिश रहेगी। फिर भी अगर कुछ गलती हो जाए तो पहले ही स्टार्टिंग से ही माफ़ी चाहनी हाँ मैं तुहाडे कोलों। हुण तुसी जिद्दां देख सकते हो तुहानू मैं दस्सिया डायरेक्टिंग और एलीमेंट ऑफ डायरेक्टिंग तुहानू स्क्रीन पर शो हो रहा उही टॉपिक। हुण आपां फर्स्ट देखदे हां किन्ने एलीमेंट्स ने। ठीक है जी, तुसी स्क्रीन पे देख सकते हो मेरे को इत्थे आ रहे हैं देयर आर 4 एलीमेंट्स ऑफ डायरेक्टिंग। डायरेक्टिंग दे जी 4 एलीमेंट्स ने केड़े केड़े? फर्स्ट है सुपरविजन, सेकंड इज मोटिवेशन, थर्ड इज कम्युनिकेशन एंड फोर्थ इज लीडरशिप। फ्रेंड्स, अगर तुसी इन चारा पॉइंट्स की एक्सप्लेनेशन ध्यान नाल सुनते हो, क्योंकि मैं हिंदी च एक्सप्लेन करांगी तो मेरी गारंटी है वीडियो बंद करन तक तुहानू ये टॉपिक प्रॉपर लर्न हो चुका होएगा। सो ध्यान नाल सुनना, 4 एलीमेंट्स है, चारों तुहाडे इस वीडियो कवरअप करांगे और बहुत ही ईजी वे ना तुहानू समझ आ जाएगा। फर्स्ट पॉइंट है साडा जी सुपरविजन। सो आप देखते हैं सुपरविजन का मतलब की हुंदा है, कि सुपरविजन मीनस सुपरवाइज द होल कंपनी। फर्स्ट पॉइंट तुसी देख सकते हो यही लिख रखे है, सुपरविजन मीनस सुपरवाइज द होल कंपनी। कंपनी पूरी नू एक सुपरवाइज करना, डायरेक्शन देना, एक दैट इज सुपरविजन। सेकेंड पॉइंट की है थी वर्ड सुपर एंड विजन, दोनों मिला के की बनता है जी सुपरविजन। दी वर्ड सुपर एंड विजन कंबाइंड कर दिए बन जाएगा जी सुपरविजन। ठीक है जी, उस तो बाद सुपर मीन ओवर एंड विजन मीन सीइंग द होल कंपनी। सुपर मतलब विजन, सुपर मतलब ओवर सारा प्रोसेस देखना जिन्ना भी उधर रिलेटेड प्रोसेस है, एंड विजन मतलब सीइंग पूरी कंपनी नू देखना, पूरी कंपनी नू सुपरवाइज करना ताकि जिहड़े कंपनी के ऑब्जेक्टिव्स ने उन्होंने अचीव किया जा सके। ठीक है जी, उस तो बाद देखो इफ वन कंपनी, अगर कोई एक कंपनी है वो सुपरवाइज की जा रही है बाय वन परसन, इफ वन कंपनी सुपरवाइज बाय वन परसन दैन ही विल डू, दैन कंपनी जी है वो वर्क कर सकती है बैटर वे नाल। क्योंकि अगर उन्होंने एक ही सुपरवाइजरी सी मिले होया और उन्होंने पता है एक काम ऑलरेडी हो चुका है, ओबियस अगर एग्जाम्पल लिए आप दो सुपरवाइजर रखे हुए हैं, सो उन्होंने आपस अगर नहीं बनती है, उन्हें दोनों की अगर आपस च नहीं बनती है तो वर्क रिपीट हो सकता है, वर्क च काफ़ी ज़्यादा कॉम्प्लीकेशन आ सकती है, दोनों एक दूसरे के काम के अड़चन खड़िया कर सकते हैं, प्रॉब्लम्स क्रिएट कर सकते हैं। सो एक सुपरवाइजर होएगा कंपनी का तो कंपनी बैटर वे ना वर्क कर पाएगी। ठीक है, सुपरविजन एक की है जी कंटीन्यूअस प्रोसैस है, कंपनी को यदि नीड पैंती रही, जिदा तुम मैं डायरेक्शन का मीनिंग एक्सप्लेन किया एज इट इज़ सुपरविजन दस रही हाँ। इफ वन स्पैशलिस्ट, अगर कोई एक स्पैशलिस्ट है जिहड़ा होल कंपनी नू सुपरवाइज कर रहा है तो कंपनी हायर प्रॉफिट गेन कर सकती है। एक स्पैशलिस्ट, दो स्पैशलिस्ट नहीं, एक स्पैशलिस्ट रखांगे बेनीफिट तुहानू मैं जिद्दां पहले ही दस्सिया वा कि
ਇੱਕ ਦੂ ਉਹਨੂੰ ਇੱਕ ਰਹੇਗਾ ਕਿ ਮੇਰੇ ਮੇਰੇ ਉੱਪਰ ਡਿਪੈਂਡੈਂਟ ਹੈ ਕੰਮ, ਮੈਂ ਬੈਸਟ ਵੇ ਨਾਲ ਦੇਣਾ ਵਾ, ਦੋ ਹੋਣਗੇ ਉਹਨਾਂ ਦੀ ਆਪਸ 'ਚ ਵੀ ਬਣੂਗੀ, ਪ੍ਰੋਬਲਮਸ ਕ੍ਰੀਏਟ ਹੋਣਗੀਆਂ, ਸੋ ਦੈਟਸ ਵਾਈ ਸੁਪਰਵਿਜ਼ਨ ਦਾ ਸਿੰਪਲੀ ਵਰਡ ਮਤਲਬ ਤੁਹਾਨੂੰ ਮੈਂ ਸਿੰਪਲ ਦੱਸਿਆ ਕਿ ਸੁਪਰਵਿਜ਼ਨ ਮਤਲਬ ਪੂਰੀ ਕੰਪਨੀ ਨੂੰ ਡਾਇਰੈਕਟ ਕਰਨਾ, ਪੂਰੀ ਕੰਪਨੀ ਦਾ ਗੋਲਸ ਅਚੀਵ ਕਰਵਾਉਣੇ, ਪੂਰੀ ਕੰਪਨੀ ਦਾ ਧਿਆਨ ਰੱਖਣਾ। ਠੀਕ ਹੈ ਜੀ, ਹੁਣ ਆਪਾਂ ਇਹਦੇ ਐਡਵਾਂਟੇਜਸ ਅਤੇ ਡਿਸਐਡਵਾਂਟੇਜਸ ਦੇਖਦੇ ਹਾਂ। ਹੁਣ ਇੱਦਾਂ ਦੇ ਐਡਵਾਂਟੇਜਸ ਅਤੇ ਡਿਸਐਡਵਾਂਟੇਜਸ, ਜਿਹੜੇ ਚਾਰ ਐਲੀਮੈਂਟਸ ਨੇ, ਚਾਰਾਂ 'ਚ ਹੀ ਨੇ ਔਰ ਪੁਆਇੰਟ ਈਚ ਐਂਡ ਐਵਰੀ ਵਨ ਰਿਪੀਟ ਹੋਏਗਾ। ਬਸ ਤੁਸੀਂ ਅਗਰ ਉਹਨਾਂ ਨੂੰ ਐਕਸਪਲੇਨੇਸ਼ਨ ਦੇਣੀ ਹੈ ਤਾਂ ਆਪਣੇ ਵਰਡਿੰਗਸ 'ਚ ਕਿੱਦਾਂ ਦੇਣੀ ਹੈ ਉਹ ਮੇਰੀ ਲੈਂਗੁਏਜ ਧਿਆਨ ਨਾਲ ਸੁਣਨਾ। ਠੀਕ ਹੈ, ਦੇਖੋ, ਫਸਟ ਐਡਵਾਂਟੇਜਿਸ ਹੈ ਜਿਹੜਾ ਆਪਾਂ ਪੁਆਇੰਟ ਕਰ ਰਹੇ ਹਾਂ, ਸੁਪਰਵਿਜ਼ਨ ਔਰ ਉਹਦੇ ਹੀ ਡਿਸਐਡਵਾਂਟੇਜ ਹੈ। ਐਡਵਾਂਟੇਜ ਕੀ ਹੈ ਜੀ, ਕਿ ਰਿਸੋਰਸਿਸ ਦਾ ਪ੍ਰੋਪਰਲੀ ਯੂਜ਼ ਹੋਏਗਾ, ਪ੍ਰੋਪਰ ਯੂਟੀਲਾਈਜੇਸ਼ਨ ਆਫ ਰਿਸੋਰਸਿਸ। ਅਗਰ ਇੱਕ ਬੰਦੇ ਨੂੰ ਸੁਪਰਵਿਜ਼ਨ ਦੀ ਰਿਸਪੋਂਸੀਬਿਲਟੀ ਮਿਲੀ ਹੈ ਤਾਂ ਉਹ ਧਿਆਨ ਰੱਖੇਗਾ, ਮੇਕ ਸ਼ਿਓਰ ਕਰੇਗਾ ਕਿ ਰਿਸੋਰਸਿਸ ਦਾ ਪ੍ਰੋਪਰਲੀ ਯੂਜ਼ ਹੋਏ, ਕੋਈ ਵੀ ਵੇਸਟੇਜ ਵਗੈਰਾ ਨਾ ਹੋਵੇ। ਸੈਕਿੰਡ, ਇੱਕ ਕੰਟੀਨਿਊਸ ਪ੍ਰੋਸੈਸ ਹੈ ਜੋ ਆਪਾਂ ਸੁਪਰਵਿਜ਼ਨ ਦੇ ਮੀਨਿੰਗ ਦੇ ਵਿੱਚ ਵੀ ਦੇਖਿਆ। ਥਰਡ, ਇਹਦੀ ਨੀਡ ਈਚ ਲੈਵਲ 'ਤੇ ਪੈਂਦੀ ਹੈ, ਚਾਹੇ ਕੋਈ ਟੋਪ ਲੈਵਲ ਹੈ, ਮਿਡਲ ਲੈਵਲ ਹੈ, ਲੋਅਰ ਲੈਵਲ ਹੈ, ਸਾਰਿਆਂ ਨੂੰ ਇਸਦੀ ਜ਼ਰੂਰਤ ਪੈਂਦੀ ਹੈ। ਪ੍ਰੋਪਰ ਡਿਸੀਜਨ ਮੇਕਿੰਗ, ਅਗਰ ਕੋਈ ਸੁਪਰਵਿਜ਼ਨ ਇੱਕ ਵਨ ਸਪੈਸ਼ਲਿਸਟ ਓਨਲੀ ਹੈ ਤਾਂ ਉਹ ਪ੍ਰੋਪਰਲੀ ਡਿਸੀਜਨ ਲਏਗਾ, ਪੂਰੀ ਕੰਪਨੀ ਨੂੰ ਧਿਆਨ 'ਚ ਰੱਖ ਕੇ ਡਿਸੀਜਨ ਲਏਗਾ। ਉਸ ਤੋਂ ਬਾਅਦ, ਨੋ ਓਵਰਲੈਪਿੰਗ ਆਫ ਵਰਕ, ਡੁਪਲੀਕੇਸ਼ਨ ਨਹੀਂ ਹੁੰਦਾ, ਓਵਰਲੈਪ, ਇੱਕੀ ਬੰਦੇ ਦੇ ਉੱਪਰ ਸਾਰਾ ਕੰਮ ਨਹੀਂ ਆ ਜਾਂਦਾ, ਕੰਮ ਪ੍ਰੋਪਰਲੀ ਡਿਸਟ੍ਰੀਬਿਊਟਿਡ ਰਹਿੰਦਾ ਹੈ। ਇੱਕੀ ਪਰਸਨ ਦੇ ਉੱਪਰ ਸਾਰਾ ਕੰਮ ਨਹੀਂ ਆ ਜਾਂਦਾ। ਸੁਪਰਵਾਈਜ਼ ਅਗਰ ਜਦ ਕੋਈ ਕਿਸੇ ਨੂੰ ਕਰਦਾ ਹੈ ਤਾਂ ਇਹ ਨਹੀਂ ਹੁੰਦਾ ਕਿ ਇੱਕ ਬੰਦੇ ਨੂੰ ਕੰਮ ਸਾਰਾ ਆਉਂਦਾ ਅਤੇ ਉਹੀ ਕਰੀ ਜਾ ਰਿਹਾ, ਸਭ ਦੇ ਵਿੱਚ ਇਕੁਅਲੀ ਵਰਕ ਡਿਸਟ੍ਰੀਬਿਊਟ ਹੁੰਦਾ ਔਰ ਸਭ ਦੀ ਰਿਸਪੋਂਸੀਬਿਲਟੀ ਉਸ ਵਰਕ ਨੂੰ ਕੰਪਲੀਟ ਕਰਨ ਦੀ ਹੋ ਜਾਂਦੀ ਹੈ। ਹੁਣ ਅਗਰ ਇੱਦਾਂ ਹੀ ਆਪਾਂ ਇਹਦੀ ਡਿਸਐਡਵਾਂਟੇਜਸ ਬਣਾਈਏ, ਕਿ ਅਗਰ ਡਿਸਐਡਵਾਂਟੇਜ ਕੀ ਹੋ ਜਾਂਦੀ ਹੈ ਕਿ ਅਗਰ ਇੱਕੀ ਬੰਦੇ ਨੂੰ ਆਪਾਂ ਸੁਪਰਵਿਜ਼ਨ ਦੇ ਦਿੰਦੇ ਹਾਂ, ਉਹਦੇ 'ਚ ਥੋੜ੍ਹੀ ਜਿਹੀ ਗਰੂਰ ਆ ਜਾਂਦਾ ਹੈ ਕਿ ਮੈਂ ਇਕੱਲਾ ਹੀ ਹਾਂ ਸੁਪਰਵਾਈਜ਼ ਕਰਨ ਲਈ, ਸੋ ਆਪਣੀ ਪਾਵਰਸ ਦਾ ਮਿਸਯੂਜ਼ ਕਰ ਸਕਦਾ, ਰੋਂਗਲੀ ਗਲਤ ਪਲੈਨਿੰਗ ਕਰ ਸਕਦਾ, ਜਿੱਦਾਂ ਉਹਦਾ ਅਗਰ ਕੋਈ ਬੋਸ ਦੇ ਨਾਲ ਕੋਈ ਇਸ਼ੂ ਹੈ ਤਾਂ ਉਹ ਮਿਸਅੰਡਰਸਟੂਡ ਕਰ ਸਕਦਾ, ਕੋਈ ਉਹਦਾ ਰੂਡ ਬਿਹੇਵੀਅਰ ਹੋ ਸਕਦਾ, ਉਹਦੇ 'ਚ ਈਕੋ ਹੋ ਸਕਦਾ, ਕੰਪਨੀ ਦੇ ਜਿਹੜੇ ਪ੍ਰੋਡਕਟਸ ਪ੍ਰੋਵਾਈਡ ਕਰਦੇ ਉਹਦੀ ਕੁਆਲਿਟੀ ਬੈਡ ਹੋ ਸਕਦੀ ਹੈ। ਸੋ ਮਤਲਬ ਇਹਦੇ ਐਡਵਾਂਟੇਜਿਸ ਐਂਡ ਡਿਸਐਡਵਾਂਟੇਜਿਸ ਦੋਨੇ ਹੀ ਨੇ, ਔਰ ਆਪਾਂ ਨੇ ਐਂਡ ਈਚ ਐਂਡ ਐਵਰੀ ਪੁਆਇੰਟ, ਫਰੈਂਡਸ ਹਰ ਪੁਆਇੰਟਸ ਰਿਪੀਟ ਹੋਣ ਵਾਲਾ ਅਗਰ ਤੁਸੀਂ ਦੇਖੋਗੇ ਅੱਗੇ। ਠੀਕ ਹੈ ਜੀ ਫਰੈਂਡਸ, ਆਈ ਹੋਪ ਤੁਹਾਨੂੰ ਫਸਟ ਪੁਆਇੰਟ ਚੰਗੀ ਤਰ੍ਹਾਂ ਕਲੀਅਰ ਹੋਇਆ। ਹੁਣ ਆਪਾਂ ਵੱਧਦੇ ਹਾਂ ਆਪਣੇ ਸੈਕਿੰਡ ਪੁਆਇੰਟ ਦੀ ਤਰਫ, ਜੋ ਕਿ ਹੈ ਮੋਟੀਵੇਸ਼ਨ। ਹੁਣ ਇਹ ਮੋਟੀਵੇਸ਼ਨ ਬਹੁਤ ਸਾਰੇ ਜਣਿਆਂ ਨੂੰ ਪਤਾ ਵੀ ਹੈ ਅਗਰ ਆਪਣੀ ਲੈਂਗੁਏਜ 'ਚ ਅਸੀਂ ਦੇਖੀਏ, ਔਰ ਬਹੁਤ ਸਾਰੇ ਜਣਿਆਂ ਨੂੰ ਨਹੀਂ ਵੀ ਪਤਾ ਇਹਦਾ ਐਕਚੁਅਲ ਮੀਨਿੰਗ ਕੀ ਹੈ। ਠੀਕ ਹੈ, ਸੋ ਉਹ ਡਿਸਕਸ ਕਰਦੇ ਹਾਂ। ਸੈਕਿੰਡਲੀ, ਮੋਟੀਵੇਸ਼ਨ ਕੀ ਹੈ ਜੀ? ਮੋਟੀਵੇਸ਼ਨ ਇਜ਼ ਦੀ ਇੰਪੋਰਟੈਂਟ ਐਲੀਮੈਂਟ, ਇੱਕ ਇੰਪੋਰਟੈਂਟ ਡਾਇਰੈਕਟਿੰਗ ਅਗਰ ਆਪਾਂ ਕਰਨੀ ਹੈ ਨਾ ਤਾਂ ਉਹਦੇ ਲਈ ਇੰਪੋਰਟੈਂਟ ਹੈ ਕਿ ਬੰਦੇ ਜਿਹੜੇ ਅੰਦਰ ਡਾਇਰੈਕਟਿੰਗ ਕਰ ਰਹੇ ਨੇ ਮੋਟੀਵੇਟਿਡ ਰਹਿਣ, ਇੰਪਲੋਇਜ਼ ਮੋਟੀਵੇਟਿਡ ਹੋ ਕੇ ਵਰਕ ਕਰਨ, ਤਾਂ ਕਿ ਵਰਕ ਕ੍ਰੀਏਟਿਵਿਟੀ ਲਈ ਔਰ ਵਧੀਆ ਤਰੀਕੇ ਨਾਲ ਹੋ ਸਕੇ, ਨਿਊ ਇਨੋਵੇਸ਼ਨਸ ਹੋਣ ਵਰਕ ਦੇ ਵਿੱਚ, ਔਰ ਉਹ ਤਦੀ ਹੋਣਗੀਆਂ ਜਦ ਵਰਕਰਸ ਜਿਹੜੇ ਵਰਕ ਕਰ ਰਹੇ ਨੇ ਉਹ ਮੋਟੀਵੇਟਿਡ ਹੋਣਗੇ, ਖੁਦ ਨੂੰ ਮਤਲਬ ਸਮਝਣਗੇ ਕਿ ਆਪਾਂ ਕੰਪਨੀ ਦਾ ਪਾਰਟ ਆ। ਠੀਕ ਹੈ, ਅਗਰ ਆਪਾਂ ਇੰਪਲੋਇਜ਼ ਨੂੰ ਇੰਪਲੋਇਜ਼ ਦੀ ਤਰ੍ਹਾਂ ਟ੍ਰੀਟ ਕਰਾਂਗੇ, ਸੋ ਉਹ ਕੰਪਨੀ ਨੂੰ ਐਜ਼ ਅ ਪਾਰਟ ਆਫ ਫੈਮਿਲੀ ਟ੍ਰੀਟ ਨਹੀਂ ਕਰਨਗੇ, ਉਹ ਵੀ ਐਜ਼ ਅ ਜੋਬ ਹੀ ਟ੍ਰੀਟ ਕਰਨਗੇ। ਸੋ ਬਹੁਤ ਡਿਪੈਂਡ ਕਰਦਾ ਹੈ ਮੋਟੀਵੇਸ਼ਨ ਦੇ ਉੱਪਰ ਇਹ ਚੀਜ਼। ਆਈ ਹੋਪ ਤੁਹਾਨੂੰ ਮੇਰੀ ਇਹ ਪੁਆਇੰਟ ਕਲੈਰਿਟੀ ਹੋ ਰਹੀ ਹੋਏਗੀ। ਅਗਰ ਇੱਕ ਪਰਸਨ ਮੋਟੀਵੇਟ ਹੋ ਜਾਂਦਾ ਅਦਰ ਪਰਸਨ ਦੇ ਥਰੂ, ਤਾਂ ਉਹ ਕੰਮ ਜਿਹੜਾ ਬੈਟਰ ਵੇ ਨਾਲ ਕਰ ਸਕਦਾ। ਹੁਣ ਮੋਟੀਵੇਸ਼ਨ ਵਰਕਰਸ ਨੂੰ ਕਿੱਦਾਂ ਮਿਲਦੀ ਹੈ ਤੁਹਾਨੂੰ ਮੈਨੂੰ ਦੱਸਣ ਦੀ ਲੋੜ ਨਹੀਂ, ਹੁਣੇ ਦੱਸਿਆ। ਜਿੱਦਾਂ ਅਗਰ ਆਪਾਂ ਉਹਨਾਂ ਨੂੰ ਐਜ਼ ਅ ਪਾਰਟ ਆਫ ਕੰਪਨੀ ਟ੍ਰੀਟ ਕਰਾਂਗੇ ਤਾਂ ਬੈਸਟ ਰਹਿੰਦਾ ਵਾ, ਅਗਰ ਆਪਾਂ ਉਹਨਾਂ ਨੂੰ ਐਜ਼ ਅ ਵਰਕਰ ਨਾਲ ਟ੍ਰੀਟ ਕਰੀਏ ਤਾਂ ਬਹੁਤ ਜ਼ਿਆਦਾ ਮੋਟੀਵੇਸ਼ਨ ਉਹਨਾਂ ਨੂੰ ਇਸ ਚੀਜ਼ ਤੋਂ ਮਿਲਦੀ ਹੈ ਕਿ ਉਹਨਾਂ ਨੂੰ ਵੀ ਰਿਸਪੈਕਟ ਕੀਤਾ ਜਾਂਦਾ ਹੈ ਐਜ਼ ਅ, ਚਾਹੇ ਉਹ ਵਰਕਰ ਨੇ ਬਟ ਉਹਨਾਂ ਨੂੰ ਰਿਸਪੈਕਟ ਇਕੁਅਲਸ ਟੂ ਬੋਸ ਮਿਲਦੀ ਹੈ, ਔਰ ਬਹੁਤ ਹੀ ਇੰਪੋਰਟੈਂਟ ਕੰਮ ਹੈ। ਠੀਕ ਹੈ ਜੀ, ਉਹਦਾ ਐਟੀਟਿਊਡ ਆਪਣੇ ਆਪ ਚੇਂਜ ਹੋ ਜਾਂਦਾ, ਉਹਦੀ ਇਨਰ ਫੀਲਿੰਗਸ ਓਪਨ ਹੋ ਜਾਂਦੀਆਂ, ਔਰ ਵਰਕ ਨੂੰ ਹੈ ਉਹ ਜੋ ਆਪਣਾ ਸਮਝ ਕੇ ਕਰਨ ਲੱਗ ਜਾਂਦਾ, ਐਜ਼ ਅ ਜੋਬ ਨਹੀਂ ਕਰਦਾ। ਠੀਕ ਹੈ, ਸੋ ਮੋਟੀਵੇਸ਼ਨ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ ਜਾਨ ਡਾਲ ਦਿੰਦੀ ਹੈ ਜਿਹੜਾ ਇੰਪਲੋਈ ਹੈ ਉਹਦੇ ਅੰਦਰ। ਸੋ ਇੱਕ ਤਰ੍ਹਾਂ ਦੀ ਜੇ ਜਾਨ ਆ ਜਾਏਗੀ ਉਹਦੇ ਅੰਦਰ ਤਾਂ ਕੰਮ 'ਤੇ ਆਪਣੇ ਆਪ ਬੈਸਟ ਵੇ ਨਾਲ ਹੋਏਗਾ। ਠੀਕ ਹੈ, ਸੋ ਫਰੈਂਡਸ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਮੋਟੀਵੇਸ਼ਨ ਹੈ ਉਹ ਦੋ ਟਾਈਪ ਦੀ ਹੁੰਦੀ ਹੈ, ਪੋਜ਼ਿਟਿਵ ਮੋਟੀਵੇਸ਼ਨ ਅਤੇ ਨੈਗੇਟਿਵ ਮੋਟੀਵੇਸ਼ਨ, ਡਿਪੈਂਡ ਔਨ ਪਰਸਨ ਕਿ ਉਹਨੂੰ ਕਿੱਦਾਂ ਲੈ ਕੇ ਚੱਲਦਾ ਹੈ। ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇ ਥਰੂ ਇਹਨੂੰ ਐਕਸਪਲੇਨ ਕਰ ਸਕਦੀ ਹਾਂ ਕਿ ਜਿੱਦਾਂ ਸਾਡਾ ਇੱਕ ਕਲੀਗ ਹੈ, ਕੋਈ ਇੰਪਲੋਏ ਹੈ, ਔਰ ਉਹਨੇ ਕੁਝ ਸਕਸੈਸ ਅਚੀਵ ਕੀਤੀ ਹੈ, ਸੋ ਡਿਪੈਂਡ ਕਰਦਾ ਸਾਡੇ ਉੱਪਰ ਕਿ ਆਪਾਂ ਉਹਨੂੰ ਐਜ਼ ਅ ਇੰਸਪੀਰੇਸ਼ਨ ਲੈ ਕੇ ਚੱਲਦੇ ਹਾਂ ਜਾਂ ਆਪਾਂ ਉਸ ਪਰਸਨ ਤੋਂ ਜੈਲਸ ਹੁੰਦੇ ਹਾਂ ਕਿ ਉਹਨੇ ਸਾਡੇ ਤੋਂ ਪਹਿਲਾਂ ਸਕਸੈਸ ਕਿੱਦਾਂ ਅਚੀਵ ਕਰ ਲਈ। ਸੋ ਦੋ ਟਾਈਪ ਦੇ ਹੈ, ਇੱਕ ਪੋਜ਼ਿਟਿਵ ਵੇਜ ਲੈ ਲਓ, ਇੱਕ ਉਹਨੂੰ ਨੈਗੇਟਿਵ ਵੇਜ ਲੈ ਲਓ। ਇਕੱਲਾ ਇੰਪਲੋਈ ਦੀ ਸਕਸੈਸ ਹੀ ਨਹੀਂ, ਹਰ ਗੱਲ ਦਾ ਦੋ ਡਬਲ ਮੀਨਿੰਗ ਹੁੰਦੇ ਆ, ਡਿਪੈਂਡ ਸਾਡੇ 'ਤੇ ਕਰਦਾ ਆਪਾਂ ਉਸ ਕਿਸ ਵੇਜ ਲੈ ਕੇ ਚੱਲਦੇ ਹਾਂ। ਸੋ ਇਹ ਲਿਖ ਰੱਖਿਆ, ਜਿਹੜਾ ਪਰਸਨ ਹੈ ਮੋਟੀਵੇਟ ਹੋ ਸਕਦਾ ਹੈ ਬਾਈ ਡਿਫਰੈਂਟ ਥਿੰਗਸ, ਕੋਈ ਵੀ ਚੀਜ਼ ਹੋ ਸਕਦੀ ਹੈ, ਕਿਸੇ ਵੀ ਚੀਜ਼ ਤੋਂ ਕੋਈ ਵੀ ਇੰਸਪਾਇਰ ਹੋ ਸਕਦਾ ਹੈ।
ਠੀਕ ਹੈ ਸਮ ਪਰਸਨਸ ਮੋਟੀਵੇਟ ਹੁੰਦੇ ਆ ਅਗਰ ਉਹਨਾਂ ਨੂੰ ਕੋਈ ਗੁੱਡ ਨਿਊਜ਼ ਰਿਸੀਵ ਹੁੰਦੀ ਹੈ ਸੋ ਉਹਨੂੰ ਐਜ਼ ਅ ਪੋਜ਼ਿਟਿਵਲੀ ਲੈ ਕੇ ਚੱਲਦੇ ਆ ਸੋ ਉਹ ਹੋ ਜਾਂਦਾ ਪੋਜ਼ਿਟਿਵ ਮੋਟੀਵੇਸ਼ਨ ਅਗਰ ਆਪਾਂ ਉਹਨੂੰ ਬੈਡ ਨਿਊਜ਼ ਦੇ ਤਰ੍ਹਾਂ ਕੰਸੀਡਰ ਕਰਦੇ ਹਾਂ ਸੋ ਹੋ ਜਾਂਦਾ ਨੈਗੇਟਿਵ ਮੋਟੀਵੇਸ਼ਨ ਸੋ ਫਰੈਂਡਸ ਹੁਣ ਇਹਦੇ ਆਪਾਂ ਇੱਕ ਵਾਰੀ ਐਡਵਾਂਟੇਜਸ ਅਤੇ ਡਿਸਐਡਵਾਂਟੇਜਸ ਦੇਖ ਲੈਂਦੇ ਹਾਂ ਦੇਖ ਸਕਦੇ ਹੋ ਜਿੱਦਾਂ ਅਗਰ ਇੱਕ ਪਰਸਨਸ ਫੁੱਲੀ ਮੋਟੀਵੇਟਿਡ ਹੈ ਤਾਂ ਓਬਵੀਅਸ ਆ ਉਹਦੇ ਐਟੀਟਿਊਡ 'ਚ ਥੋੜ੍ਹਾ ਜਿਹਾ ਚੇਂਜ ਆਏਗਾ ਜਦੋਂ ਆਪਾਂ ਕੁਛ ਵੀ ਨਿਊ ਕਰਦੇ ਹਾਂ ਜਾਂ ਕੁਛ ਵੀ ਕਰਦੇ ਹਾਂ ਸੋ ਸਾਡੇ ਐਟੀਟਿਊਡ 'ਚ ਕਿੰਨਾ ਚੇਂਜ ਆ ਜਾਂਦਾ ਕਦੇ ਤੁਸੀਂ ਕੰਸੀਡਰ ਕਰਨਾ ਜਦ ਤੁਸੀਂ ਕੋਈ ਨਿਊ ਕਲੋਥਸ ਬਾਏ ਕਰਕੇ ਲਿਆਉਂਦੇ ਹੋ ਉਹਨਾਂ ਨੂੰ ਵੇਅਰ ਕਰਦੇ ਹੋ ਸੋ ਤੁਹਾਡਾ ਐਟੀਟਿਊਡ ਪ੍ਰੋਪਰਲੀ ਚੇਂਜ ਹੁੰਦਾ ਕਿਉਂ ਤੁਹਾਨੂੰ ਘਰਦਿਆਂ ਨੇ ਕਲੋਥਸ ਦੇ ਥਰੂ ਮੋਟੀਵੇਟ ਕਰਤਾ ਜਸਟ ਇਗਜ਼ਾਮਪਲ ਦੇ ਰਹੀ ਹਾਂ ਥੋੜ੍ਹੀ ਜਿਹੀ ਅਟਕਲੀ ਜਿਹੀ ਹੈ ਇਗਜ਼ਾਮਪਲ ਬਟ ਚੱਲਦੀ ਹੈ ਇਹ ਕਿ ਜਿੱਦਾਂ ਤੁਸੀਂ ਅਗਰ ਨੋਟਿਸ ਕਰਨਾ ਕਦੀ ਅਗਰ ਤੁਸੀਂ ਕਲੋਥਸ ਨਿਊ ਵੇਅਰ ਕਰੋ ਸੋ ਥੋੜ੍ਹਾ ਜਿਹਾ ਡਿਫਰੈਂਟ ਹੋ ਜਾਂਦੇ ਆ ਸਾਡਾ ਐਟੀਟਿਊਡ ਜਿੱਦਾਂ ਸਾਨੂੰ ਫੀਲਿੰਗ ਜੀ ਅਲੱਗ ਜਿਹੀ ਆਉਂਦੀ ਹੈ ਸੋ ਸੇਮ ਉੱਦਾਂ ਹੀ ਆ ਅਗਰ ਇੱਕ ਪਰਸਨ ਮੋਟੀਵੇਟਿਡ ਹੋਏਗਾ ਤਾਂ ਉਹਦਾ ਐਟੀਟਿਊਡ ਚੇਂਜ ਡੈਫੀਨੇਟਲੀ ਹੋਏਗਾ ਪਰਫੋਰਮੈਂਸ ਹੈ ਜਿਹੜੀ ਉਹਦੀ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਹਾਇਰ ਪਰਫੋਰਮੈਂਸ ਹੋਏਗੀ ਵਰਕ ਜਿਹੜਾ ਹੈ ਉਹ ਕੰਟੀਨਿਊਸਲੀ ਕਰੇਗਾ ਕਿੱਦਾਂ ਕੰਟੀਨਿਊਸਲੀ ਕਰੇਗਾ ਇਹਨੂੰ ਵੀ ਦੋ ਵੇ ਨਾਲ ਲੈ ਸਕਦੇ ਹੋ ਇੱਕ ਤਾਂ ਉਹ ਵਰਕ ਖੁਦ ਦਾ ਕੰਟੀਨਿਊਸਲੀ ਕਰਦਾ ਰਹੇਗਾ ਦੂਸਰਾ ਮੋਟੀਵੇਸ਼ਨ ਦੀ ਨੀਡ ਵੀ ਸਾਨੂੰ ਕੰਟੀਨਿਊਸਲੀ ਪੜ੍ਹਦੀ ਰਹਿੰਦੀ ਹੈ ਚਾਹੇ ਕੋਈ ਵੀ ਪਰਸਨ ਹੈ ਉਹਨੂੰ ਨੀਡ ਜਿੱਦਾਂ ਅੱਜ ਦੇ ਦਿਨ ਦੀ ਸਟਾਰਟਿੰਗ ਹੋਈ ਮੋਰਨਿੰਗ ਸਾਨੂੰ ਮੋਟੀਵੇਸ਼ਨ ਦੀ ਚਾਰਜਿੰਗ ਸਾਡੇ ਅੰਦਰ ਪਾ ਦਿੱਤੀ ਗਈ ਬਟ ਨੈਕਸਟ ਡੇ ਕੱਲ੍ਹ ਸਾਨੂੰ ਮੋਰਨਿੰਗ ਫਿਰ ਚਾਰਜਿੰਗ ਪੁਆਇੰਟ ਦੀ ਨੀਡ ਪਏਗੀ ਯਾਨੀ ਕਿ ਮੋਟੀਵੇਸ਼ਨ ਦੀ ਕਿਉਂਕਿ ਡੇਲੀ ਬੇਸਿਸ 'ਤੇ ਹੈ ਡੇਲੀ ਬੇਸਿਸ 'ਤੇ ਆਪਾਂ ਪ੍ਰੋਬਲਮਸ ਅਗਰ ਫੇਸ ਕਰ ਸਕਦੇ ਹਾਂ ਤਾਂ ਡੇਲੀ ਬੇਸਿਸ 'ਤੇ ਮੋਟੀਵੇਸ਼ਨ ਕਿਉਂ ਨਹੀਂ ਰਿਸੀਵ ਕਰ ਸਕਦੇ ਸੋ ਦੈਟਸ ਪੁਆਇੰਟ ਨੈਕਸਟ ਹੈ ਨੀਡ ਐਟ ਆਲ ਲੈਵਲ ਚਾਹੇ ਕੋਈ ਗੇਟ ਕੀਪਰ ਹੈ ਜਾਂ ਚਾਹੇ ਕੋਈ ਕੰਪਨੀ ਦਾ ਬੋਸ ਹੈ ਸਭ ਨੂੰ ਮੋਟੀਵੇਸ਼ਨ ਦੀ ਨੀਡ ਹੁੰਦੀ ਹੈ ਕਿਉਂਕਿ ਲਾਈਫ ਹੈ ਬਹੁਤ ਸਾਰੀ ਸਟੇਜਿਸ ਆਉਂਦੀਆਂ ਸੋ ਸਭ ਨੂੰ ਨੀਡ ਹੈ ਇਸ ਦੀ ਉਸ ਤੋਂ ਬਾਅਦ ਪ੍ਰੋਪਰ ਯੂਟੀਲਾਈਜੇਸ਼ਨ ਆਫ ਰਿਸੋਰਸਿਸ ਅਗਰ ਕੋਈ ਬੰਦਾ ਮੋਟੀਵੇਟਿਡ ਹੈ ਜਿਸ ਤਰ੍ਹਾਂ ਉਹਨੇ ਕੋਈ ਕੰਮ ਕੀਤਾ ਉਹਦੇ ਬੋਸ ਨੇ ਉਹਨੂੰ ਇੰਸਪਾਇਰ ਕੀਤਾ ਕਿਹਾ ਕਿ ਤੂੰ ਬਹੁਤ ਵਧੀਆ ਕੀਤਾ ਜਾਂ ਸ਼ਾਬਾਸ਼ੀ ਵਗੈਰਾ ਦਿੱਤੀ ਸੋ ਬਹੁਤ ਖੁਸ਼ ਹੋ ਗਿਆ ਇਹਨੂੰ ਕਹਿੰਦੇ ਥੋੜ੍ਹੀ ਜਿਹੀ ਮੋਟੀਵੇਸ਼ਨ ਜਿਹੜੀ ਦਿੱਤੀ ਸੋ ਹੁਣ ਉਹ ਵਰਕ ਹੋਰ ਬੈਸਟ ਵੇ ਨਾਲ ਕਰੇਗਾ ਸੋ ਦੈਟ ਉਹਨੂੰ ਪ੍ਰਮੋਸ਼ਨ ਰਿਸੀਵ ਹੋਏ ਸੋ ਇਸੇ ਵੇ ਨਾਲ ਉਹ ਪ੍ਰੋਪਰਲੀ ਰਿਸੋਰਸਿਸ ਦਾ ਯੂਟੀਲਾਈਜੇਸ਼ਨ ਕਰੇਗਾ ਘੱਟ ਤੋਂ ਘੱਟ ਵੇਸਟੇਜ ਕਰੇਗਾ ਔਰ ਬਹੁਤ ਵਧੀਆ ਤਰੀਕੇ ਨਾਲ ਕੰਮ ਕਰੇਗਾ ਠੀਕ ਹੈ ਹੁਣ ਇਹਦਾ ਕੁਛ ਕੰਮ ਦੇਖ ਲੈਂਦੇ ਹਾਂ ਡਿਸਐਡਵਾਂਟੇਜਸ ਕੀ ਹੈ ਜੀ ਇਹਦੀਆਂ ਕਿ ਨੈਗੇਟਿਵ ਮੋਟੀਵੇਸ਼ਨ ਜਿਹੜੇ ਪਰਸਨਸ ਰਿਸੀਵ ਕਰਦੇ ਆ ਫਸਟ ਤਾਂ ਸਾਡੀ ਉਹੀ ਹੋ ਜਾਏਗੀ ਕਿ ਨੈਗੇਟਿਵਲੀ ਦੇਖਦੇ ਆ ਹਰ ਚੀਜ਼ ਨੂੰ ਹਰ ਚੀਜ਼ ਦਾ ਪੋਜ਼ਿਟਿਵ ਪੁਆਇੰਟ ਵੀ ਹੁੰਦਾ ਜੋ ਬਹੁਤ ਰੇਅਰ ਲੋਕ ਦੇਖਦੇ ਆ ਮੋਸਟਲੀ ਪਰਸਨਸ ਨੈਗੇਟਿਵ ਚੀਜ਼ਾਂ ਨੂੰ ਦੇਖਦੇ ਆ ਜੈਲਸ ਵਗੈਰਾ ਹੋ ਜਾਂਦੇ ਆ ਲੋਕਾਂ ਤੋਂ ਸੋ ਦੈਟ ਇਜ਼ ਵੈਰੀ ਬੈਡ ਥਿੰਗ ਸੋ ਇਹ ਹੋ ਜਾਏਗੀ ਇੱਕ ਡਿਸਐਡਵਾਂਟੇਜ ਹੁਣ ਜਦੋਂ ਉਹਦਾ ਦਿਮਾਗ ਹਿੱਲ ਗਿਆ ਉਹਨੂੰ ਪਤਾ ਲੱਗ ਗਿਆ ਉਹ ਜੈਲਸ ਹੋ ਗਿਆ ਕਿਸੇ ਤੋਂ ਉਹਨੂੰ ਜਲਨ ਹੋ ਰਹੀ ਹੈ ਕਿ ਸਕਸੈਸ ਕਿੱਦਾਂ ਹੋ ਗਈ ਓਬਵੀਅਸ ਉਹ ਕੰਮ ਵੀ ਗਲਤੀ ਕਰੇਗਾ ਦਿਮਾਗ 'ਚ ਹੀ ਉਹਦੇ ਕੁਛ ਹੋਰ ਚੱਲ ਰਿਹਾ ਤਾਂ ਓਬਵੀਅਸ ਹੈ ਕੰਮ ਵੀ ਸਾਡਾ ਉਹ ਗਲਤੀ ਕਰੇਗਾ ਸੋ ਰੋਂਗ ਵਰਕ ਦੈਟ ਇਜ਼ ਸੈਕਿੰਡ ਡਿਸਐਡਵਾਂਟੇਜ ਸੋ ਆਈ ਹੋਪ ਫਰੈਂਡਸ ਤੁਹਾਨੂੰ ਸੈਕਿੰਡ ਪੁਆਇੰਟ ਦੀ ਵੀ ਕਲੈਰਿਟੀ ਹੋਈ ਹੈ ਕਿ ਜਿਹੜਾ ਮੋਟੀਵੇਸ਼ਨ ਹੈ ਉਹ ਕਿੱਦਾਂ ਵਰਕ ਕਰਦਾ ਹੈ ਐਲੀਮੈਂਟਸ ਦੇ ਅੰਦਰ ਥਰਡ ਪੁਆਇੰਟ ਦੀ ਕਿ ਜਿਹੜੀ ਤੁਹਾਨੂੰ ਦਿਖਾਉਂਦੇ ਹਾਂ ਕਮਿਊਨੀਕੇਸ਼ਨ ਹੈ ਸੋ ਉਹਦੇ ਬਾਰੇ ਹੁਣ ਡਿਸਕਸ ਕਰਾਂਗੇ ਆਈ ਹੋਪ ਤੁਹਾਨੂੰ ਫਸਟ ਟੂ ਪੁਆਇੰਟਸ ਕਲੈਰਿਟੀ ਹੈ ਸੁਪਰਵੀਜ਼ਨ ਅਤੇ ਮੋਟੀਵੇਸ਼ਨ ਮੈਨੂੰ ਨਹੀਂ ਲੱਗਦਾ ਤੁਹਾਨੂੰ ਇਹਨੂੰ ਦੁਬਾਰਾ ਰੀਡ ਕਰਨ ਦੀ ਨੀਡ ਹੈ ਜਿਸ ਤਰ੍ਹਾਂ ਮੈਂ ਐਕਸਪਲੇਨ ਕੀਤਾ ਹੈ ਬਟ ਫਿਰ ਵੀ ਅਗਰ ਤੁਹਾਨੂੰ ਨੀਡ ਪੈਂਦੀ ਹੈ ਤਾਂ ਤੁਸੀਂ ਮੇਰੇ ਕੋਲ ਇਹ PDF ਰਿਸੀਵ ਕਰ ਸਕਦੇ ਹੋ ਬਹੁਤ ਹੀ ਆਰਾਮ ਨਾਲ ਤੁਹਾਨੂੰ ਇਹ PDF ਮਿਲ ਜਾਏਗੀ ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ ਤੁਸੀਂ ਮੈਨੂੰ ਸਿਰਫ ਟੈਲੀਗ੍ਰਾਮ ਦੇ ਉੱਪਰ ਜੁਆਇਨ ਕਰਨਾ ਹੈ ਗਰੁੱਪ ਤੁਹਾਨੂੰ ਲਿੰਕ ਨੀਚੇ ਦੇ ਦਿਆਂਗੇ ਉਸ ਗਰੁੱਪ 'ਚ ਤੁਸੀਂ ਜੋ ਵੀ ਚੀਜ਼ ਤੁਹਾਨੂੰ ਨੀਡ ਹੈ ਤੁਸੀਂ ਸਿਰਫ ਮੈਨੂੰ ਇੱਕ ਮੈਸੇਜ ਡ੍ਰੌਪ ਕਰਨਾ ਹੈ ਕਿ ਦੀ ਮੈਨੂੰ ਇਹ ਚੀਜ਼ ਦੀ ਨੀਡ ਹੈ ਤੁਹਾਨੂੰ ਵਿਦ ਇਨ ਜਦੋਂ ਵੀ ਮੈਂ ਐਕਟਿਵ ਹੋਵਾਂ ਟਾਈਮ ਨਹੀਂ ਕਹਿ ਸਕਦੀ ਮੈਂ ਕਦੀ ਕਈ ਕਈ ਵਾਰੀ ਹੋ ਜਾਂਦਾ ਐਮਰਜੈਂਸੀ ਕਿਤੇ ਹੁੰਦਾ ਪਰਸਨ ਬਟ ਤੁਹਾਨੂੰ ਰਿਸੀਵ ਹੋ ਜਾਏਗੀ ਵਿਦਇਨ 24 hours ਚੀਜ਼ ਜੋ ਵੀ ਤੁਸੀਂ ਮੈਸੇਜ ਕਰੋਗੇ ਤੁਹਾਨੂੰ ਮਿਲ ਜਾਏਗੀ ਅਗਰ ਉਹ ਮੇਰੇ ਚੈਨਲ 'ਤੇ ਅਵੇਲੇਬਲ ਹੈ ਤਾਂ ਠੀਕ ਹੈ ਮੇਰੇ ਕੋਲ BCOM ਦੇ ਨੋਟਸ ਵੀ ਅਵੇਲੇਬਲ ਹੈ ਸੋ ਜੋ ਵੀ ਤੁਹਾਨੂੰ ਜਿਸ ਤਰ੍ਹਾਂ ਵੀ ਨੀਡ ਹੈਗੀ ਹੈ ਤੁਸੀਂ ਮੈਨੂੰ ਦੱਸ ਸਕਦੇ ਹੋ ਕੋਈ ਇਸ਼ੂ ਨਹੀਂ ਹੈ ਸੋ ਨੈਕਸਟ ਪੁਆਇੰਟ ਦੇਖਦੇ ਹਾਂ ਸਾਡਾ ਜਿਹੜਾ ਆਉਂਦਾ ਹੈ ਕਮਿਊਨੀਕੇਸ਼ਨ ਹੁਣ ਕਮਿਊਨੀਕੇਸ਼ਨ ਜਿਹੜੇ ਗੱਲਾਂ ਬਹੁਤ ਕਰਦੇ ਆ ਜਿੱਦਾਂ ਕਿ ਮੈਨੂੰ ਤਾਂ ਬਹੁਤ ਵਧੀਆ ਤਰੀਕੇ ਨਾਲ ਪਤਾ ਕਮਿਊਨੀਕੇਸ਼ਨ ਕੀ ਹੁੰਦੀ ਹੈ ਕਮਿਊਨੀਕੇਸ਼ਨ ਕੀ ਹੈ ਜਿੱਦਾਂ ਮੈਂ ਤੁਹਾਡੇ ਨਾਲ ਕਮਿਊਨੀਕੇਟ ਕਰ ਰਹੀ ਹਾਂ ਕਿਸੇ ਹੋਰ ਨਾਲ ਕਮਿਊਨੀਕੇਟ ਕਰਨਾ ਸੋ ਇਹਦੇ ਬਾਰੇ ਆਪਾਂ ਬੇਸਿਕਲੀ ਦੱਸਣਾ ਕਮਿਊਨੀਕੇਸ਼ਨ ਕਿੱਦਾਂ ਹੁੰਦੀ ਹੈ ਥਰੂ ਔਨਲਾਈਨ ਚੈਟਿੰਗ ਕਿੱਦਾਂ ਹੁੰਦੀ ਹੈ ਆਪਾਂ ਇੱਕ ਸੈਂਡਰ ਆ ਮੈਸੇਜ ਸੈਂਡ ਕਰ ਸੋ ਸਿੰਪਲ ਬਿਲਕੁਲ ਪ੍ਰੋਸੈਸ ਹੈ ਉਹੀ ਤੁਹਾਨੂੰ ਪ੍ਰੋਪਰ ਐਕਸਪਲੇਨ ਕਰਦੇ ਆ ਦੇਖੋ ਕੀ ਲਿਖ ਰੱਖਿਆ ਹੈ ਕਮਿਊਨੀਕੇਸ਼ਨ ਇਜ਼ ਦੀ ਐਕਟ ਆਫ ਗਿਵਿੰਗ ਐਂਡ ਰਿਸੀਵਿੰਗ ਐਂਡ ਸ਼ੇਅਰਿੰਗ ਇਨਫੋਰਮੇਸ਼ਨ ਕਿਸੇ ਨੂੰ ਇਨਫੋਰਮੇਸ਼ਨ ਦੇਣੀ ਕਿਸੇ ਤੋਂ ਕੋਈ ਇਨਫੋਰਮੇਸ਼ਨ ਲੈਣੀ ਔਰ ਜਿੱਦਾਂ ਕਹਿ ਸਕਦੇ ਹਾਂ ਸ਼ੇਅਰ ਕਰਨਾ ਆਪਣੀ ਇਨਫੋਰਮੇਸ਼ਨ ਆਪਣਾ ਜਿਹੜਾ ਥੋਟ ਪ੍ਰੋਸੈਸ ਹੈ ਉਹਨੂੰ ਸ਼ੇਅਰਿੰਗ ਕਰਨੀ ਕਿਸੇ ਹੋਰ ਦੀ ਕਹਿ ਸਕਦੇ ਹਾਂ ਸਲਾਹ ਮਸ਼ਵਰਾ ਲੈਣਾ ਕਿ ਇਸ ਬਾਰੇ ਤੇਰੀ ਕੀ ਸਲਾਹ ਹੈ ਠੀਕ ਹੈ ਸੋ ਸ਼ੇਅਰਿੰਗ ਕਰਨੀ ਵਿਦ ਦੀ ਹੈਲਪ ਆਫ ਕਮਿਊਨੀਕੇਸ਼ਨ ਅਗਰ ਅਸੀਂ ਗੁੱਡ ਕਮਿਊਨੀਕੇਟਰ ਹਾਂ ਅਗਰ ਅਸੀਂ ਇੱਕ ਅੱਛੇ ਕਮਿਊਨੀਕੇਟਰ ਹਾਂ ਤਾਂ ਆਪਾਂ ਪਹਿਲੇ ਸਾਹਮਣੇ ਵਾਲੇ ਦੀ ਗੱਲ ਨੂੰ ਕੇਅਰਫੁਲੀ ਸੁਣਾਂਗੇ ਲਿਸਨ ਕੇਅਰਫੁਲੀ ਫਿਰ ਸਪੀਕ
सोच समझ के बोलांगे, ऐ नहीं है जिदा मैं बोल दे कुछ भी दिमाग चाहे बोल दे, सोच समझ के बोलोगे, राइट क्लियरली सही लिखोगे, गलत बार बार कटिंग करके अगर थोड़ा दिमाग क्लियर है तुसी लिखते वक्त कभी गलती नहीं करोगे, बट अगर थोड़े दिमाग च 100 थॉट्स है तो ऑब्वियस है एक लिखोगे नाल ही दूजा थॉट कहेगा मैनू क्यों नहीं लिख रहा, सो तुसी वो कटिंग करके दूसरा लिखोगे, सो क्लीयरली लिखना है। माइंड की क्लैरिटी बहुत जरूरी है एंड रिस्पेक्ट डिफरेंट ओपीनियंस। हूँ अगर सामने वाला थोड़ा कुछ ओपीनियन हो रहा है बट सामने वाला डिफरेंट साइड का ओपीनियन दे रहा है, सो तुसी यह नहीं कहना कि मैं ही सही हाँ, दूसरे के ओपीनियन की भी रिस्पैक्ट करनी है। हो सकता वो वधिया तरीके ना सोच रहा हो सकता है वह पॉइंट ऑफ व्यू अलग होवे, हो सकता है बहुत सारे चेंजेस हो सकते हैं क्योंकि दो परसनैलिटीज़ के बीच बहुत ज़्यादा डिफरेंस होता है। ठीक है जी, सो आई होप तुहानू मेरा पॉइंट क्लीयर होया है। उस तो बाद देखो, कम्यूनिकेशन इज सेड टू बी द क्रिएशन एंड एक्सचेंज ऑफ मीनिंग। जरा मीनिंग कितना एक्सचेंज होया, मीनिंग मेरी गल मैं तुहानू दसी, तुसी अपनी गल मैनू दसोगे, मीनिंग्स एक्सचेंज होए। हो सकता है साढ़े दोनों की डेफिनेशन जी मैं उस चीज़ की डेफिनेशन तुसी दसो मैं वो सही लगे और जी मीनिंग की डेफिनेशन मैं दसा तो वो सही लगे, सो मीनिंग्स एक्सचेंज हो जाएंगे साढ़े आपस के। ठीक है जी, जिदा आप कम्यूनीकेट करांगे तुहाडे थॉट प्रोसैस मेरे ते वर्क करेंगे, मेरे थॉट प्रोसैस तुहाडे ते वर्क करेंगे। हुण इस तो बाद कम्यूनीकेशन हुंदी किद्दां, नैटवर्क चैन वर्क किद्दां करता है विद दी इन दिस कम्यूनीकेशन प्रोसैस। फर्स्ट मैं एक सेंडर हाँ, मैं किसी नूं मैसेज भेजना इंटरनेट के थ्रू, वट्सएप के थ्रू, वो मैसेज जाएगा सेंडर, मेरे तो पहले जाना है जिंदे कोल भी जाना है, पहले वो मैसेज मैं भेजिया। फर्स्टली वो मैसेज होएगा इन कोड कि उन्होंने रस्ते जो तो मैसेज आ रहा कोई भी रीड आउट ना कर पाए। ठीक है, दैन वो जाएगा जिते सोशल मीडिया प्लेटफॉर्म के थ्रू वट्सएप से, फिर और डी कोड मतलब जिदा ही मतलब कह सकते आप एक लेयर थानू इन कोडिंग डी कोडिंग आई होप तुसी पता होएगी प्लस टू चो थोड़ा जहा आइडिया होएगा कि मैसेज के विच सिक्योरिटी बहुत होंगी है, जिहड़ा विद दी हैल्प ऑफ आप वट्सएप करते हैं, जिदा आप काफ़ी बारी एड्स भी देखिए कि एंड टू एंड इनक्रिप्शन, मतलब जिदे को गया मैसेज जिन्हें भेजे है सिर्फ वो और जिन्हें रिसीव किया वो उही रीड कर सकता है, जिहड़ा विच इंटरमीडिएट कोई भी उन्होंने रीड आउट नहीं कर सकता। ठीक है, सो यह होंगी है पहले जो आप मैसेज भेजिया उन्हें इन कोड मतलब चेंज हो जाना कोडिंग वर्ड्स हो जाना, फिर वो मीडिया के थ्रू जो रिसीवर रिसीव होना है उदो उन्हें डिकोड होना है, मतलब जो एक्चुअल मैसेज से वो कन्वर्ट हो जाएगा। ठीक है, जो वो जाता वो कंप्यूटर की लैंग्वेज कन्वर्ट हो जाता है मैसेज, ताकि रस्ते उन्होंने कोई पढ़ ना सके। वैसे इदा का कोई प्रोसैस आप देखिया नहीं बट ये एक्चुअल हुंदा वा एग्जिस्ट करता वा। ठीक है, सो ये रिसीवर नूं रिसीव हो जाएगा, रिसीवर अपना फीडबैक देगा अगेन। सो तुहानूं इत्थे डायग्राम शो हो रहा, तुसीं देख सकते हो उही डायग्राम है, फस्ट सेंडर ने मैसेज भेजिया, मैसेज उस तो बाद इनकोड होया, फिर इनकोड होने तो बाद मीडिया ते गया, मीडिया तो फिर डिकोड होया, फिर रिसीवर नूं रिसीव होया, फिर रिसीवर ने अपना फीडबैक दिता सेंडर। ठीक है जी, ये छोटा जिहा कम्यूनीकेशन का एक प्रोसैस है। हुण आपां इहदा अगे देख लैंदे हां जी, जिहड़े इहदे कम्यूनीकेशन दे एडवांटेजेस ते डिसएडवांटेजेस ने। कम्यूनीकेट करन दे एडवांटेजेस की ने, आपां वर्क नूं बैटर वे नाल कर सकते हां, डू वर्क इन अ बैटर वे, कोऑर्डिनेशन मिलजुल के काम कर सकते हां, इहदी नीड कम्यूनीकेशन दी जरूरत ईच एंड एवरी लैवल ते। अज दे जमाने च चलो कोई किसी नाल गलबात नहीं करता, सब अपने अपने करते हैं, बट इहदी नीड सब नूं पैंदी है। कंटीन्यूअस प्रोसैस है एक कम्यूनीकेशन, आपां किसी नाल भी बोलचाल तो रखते ही हैं, घरदिया नाल ते राती लड़ाई हुई तो सवेरे कम्यूनीकेशन द्वारा शुरू हो जाती है साड़ी। सो ही है इनक्रीज प्रोडक्टिविटी, वर्क की प्रोडक्टिविटी इनक्रीज होंगी है, प्रोपरली डिसीजन लै सकते हैं आप विद द हैल्प ऑफ कम्यूनीकेशन, किसी दूसरे परसन का भी ओपीनियन पॉइंट ऑफ व्यू पता चल जाता है, सो अपन डिसीजन लैन बहुत हैल्प होंगी है। ओवरलैपिंग, ओवरलैपिंग नहीं होंगी वर्क की, एक ही बंदा बार बार वर्क नहीं करी जा रहा, और गोल्स जड़े ने अचीव हो जाते हैं, मोस्ट इंपॉर्टेंट पॉइंट गोल्स जड़े ने अचीव हो जाते हैं। हूँ जो डिसएडवांटेज की है, कुछ लोग होंगे ने ज़्यादा गल्ला करते हैं, गोसिप्स कर लग जाते हैं, जी आप कहने कम्युनिकेशन फॉर अ वर्क प्रोसैस करनी है वोद जगह उन्होंने गोसिप शुरू हो जाती है, जिदे जी इंपॉर्टेंट इन्फॉर्मेशन है जिन्हें लीक नहीं होना से वो भी लीक हो जाती है। ठीक है, उस तो बाद सैकेंड पॉइंट है कलस्टर, कलस्टर मैं तुम्हें एक्सप्लेन करना चाहूँगी, जिदा गल है कोई भी हुई है मैं तुम्हें दसी, तुम अगे एक होर दसी, मैं तुम्हें क्या तुम दस रही, तू किसी होर ना दसी, ओबवियस है तुम एक परसन होर दसोगे दसोगे पेट से रहेगी नहीं, सो वो भी परसन अगे दो परसन होर दसेगा सेम चीज़ कहेगा, सो कलस्टर है कि अगे तो अगे गल स्प्रैड होंगी रहती है। ठीक है, सो वो भी एक बहुत वही डिसएडवानटेज है, एक नू गल करा वो हौली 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 फैल के इन्ना वा खलेरा पै जाता, सारा ही रायता खिलड़ जाता है।
ਠੀਕ ਹੈ ਸੋ ਆਈ ਹੋਪ ਤੁਹਾਨੂੰ ਥਰਡ ਪੁਆਇੰਟ ਵੀ ਕਲੀਅਰ ਹੈ ਕਮਿਊਨੀਕੇਸ਼ਨ ਹੁਣ ਨੈਕਸਟ ਪੁਆਇੰਟ ਦੀ ਤਰਫ ਵਧਦੇ ਹਾਂ ਜਿਹੜਾ ਕਿ ਹੈ ਲੀਡਰਸ਼ਿਪ ਔਰ ਆਈ ਹੋਪ ਤੁਹਾਨੂੰ ਫਰੈਂਡਸ ਹਜੇ ਤੱਕ ਵੀਡੀਓ ਸਮਝ ਆ ਰਹੀ ਹੈ ਸੋ ਹੋ ਸਕਦਾ ਹੈ ਥੋੜ੍ਹੀ ਜਿਹੀ ਬੋਰਿੰਗ ਹੋ ਗਈ ਹੋਵੇ ਵੀਡੀਓ ਬਟ ਮੈਂ ਆਪਣੀ ਤਰਫ ਤੋਂ ਪੂਰੀ ਕਲੈਰਿਟੀ ਦੇਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੀ ਹਾਂ ਸੋ ਵਧਦੇ ਹਾਂ ਲੀਡਰਸ਼ਿਪ ਪੁਆਇੰਟ ਦੀ ਤਰਫ ਦੇਖ ਸਕਦੇ ਹੋ ਲੀਡਰਸ਼ਿਪ ਕੀ ਹੁੰਦੀ ਹੈ ਲੀਡਰਸ਼ਿਪ ਹੁੰਦੀ ਹੈ ਕਿ ਜਿਹੜੀ ਇੱਕ ਕੰਪਨੀ ਨੂੰ ਡਾਇਰੈਕਸ਼ਨ ਪ੍ਰੋਵਾਈਡ ਕਰਦੀ ਹੈ ਲੀਡਰਸ਼ਿਪ ਪ੍ਰੋਵਾਈਡਸ ਡਾਇਰੈਕਸ਼ਨ ਫੋਰ ਅ ਕੰਪਨੀ ਐਂਡ ਇਟਸ ਵਰਕਰ ਕੰਪਨੀ ਨੂੰ ਅਤੇ ਉਹਦੇ ਵਰਕਰਸ ਨੂੰ ਡਾਇਰੈਕਸ਼ਨ ਪ੍ਰੋਵਾਈਡ ਕਰਦੀ ਹੈ ਲੀਡਰਸ਼ਿਪ ਇੰਪਲੋਏ ਨੀਡ ਟੂ ਨੋ ਡਾਇਰੈਕਸ਼ਨ ਇਨ ਵਿੱਚ ਕੰਪਨੀ ਇਜ਼ ਹੈਡਿਡ ਐਂਡ ਹੂ ਟੂ ਫੋਲੋ ਟੂ ਰੀਚ ਦੀ ਡੈਸਟੀਨੇਸ਼ਨ ਇੰਪਲੋਇਜ਼ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਨੇ ਕਿਸ ਬੰਦੇ ਨੂੰ ਫੋਲੋ ਕਰਨਾ ਕਿਹੜਾ ਬੰਦਾ ਉਹਨਾਂ ਨੂੰ ਡਾਇਰੈਕਸ਼ਨਸ ਦੇ ਰਿਹਾ ਕਿੰਦੀ ਗੱਲ ਸੁਣ ਕੇ ਉਹ ਕੰਪਨੀ ਦੇ ਗੋਲਸ ਨੇ ਜਿਹੜੇ ਉਹਨਾਂ ਨੂੰ ਅਚੀਵ ਕਰ ਸਕਦੇ ਨੇ ਸਿੰਪਲ ਮੈਂ ਦੱਸ ਰਹੀ ਹਾਂ ਜੋ ਲਿਖ ਰੱਖਿਆ ਉਹੀ ਦੱਸ ਰਹੀ ਹਾਂ ਇੰਪਲੋਇਜ਼ ਨੀਡ ਟੂ ਨੋ ਇੰਪਲੋਇਜ਼ ਨੂੰ ਡਾਇਰੈਕਸ਼ਨਸ ਦੀ ਨੀਡ ਹੈ ਵਿੱਚ ਕੰਪਨੀ ਇਜ਼ ਹੈਡਿਡ ਕੰਪਨੀ ਕਿਹਦੇ ਥਰੂ ਹੈਡਿਡ ਉਹ ਕੀਤੀ ਜਾ ਰਹੀ ਹੈ ਕੰਪਨੀਜ਼ ਦੇ ਗੋਲਸ ਨੂੰ ਅਚੀਵ ਕਰਨ ਲਈ ਇੰਪਲੋਇਜ਼ ਨੂੰ ਕਿਸ ਪਰਸਨ ਨੂੰ ਫੋਲੋ ਕਰਨਾ ਹੈ ਤਾਂ ਕਿ ਉਹ ਕੰਪਨੀ ਦੇ ਗੋਲਸ ਨੂੰ ਅਚੀਵ ਕਰ ਪਾਉਣ ਠੀਕ ਹੈ ਉਸ ਤੋਂ ਬਾਅਦ ਦੇਖਿਆ ਲਿਖਿਆ ਹੋਇਆ ਲੀਡਰਸ਼ਿਪ ਇਨਵੋਲਵ ਸ਼ੋਇੰਗ ਵਰਕਰਸ ਹਾਊ ਟੂ ਇਫੈਕਟਿਵਲੀ ਪਰਫੋਰਮ ਦੇਅਰ ਰਿਸਪੋਂਸੀਬਿਲਿਟੀ ਐਂਡ ਰੈਗੂਲਰਲੀ ਸੁਪਰਵਾਈਜ਼ ਦੀ ਕੰਪੀਟੀਸ਼ਨ ਆਫ ਦੇਅਰ ਟਾਸਕ ਜਿਹੜੀ ਲੀਡਰਸ਼ਿਪ ਹੈ ਜਿਹਦੇ 'ਚ ਉਹਨਾਂ ਨੂੰ ਵਰਕਰਸ ਨੂੰ ਇਹ ਦੱਸਿਆ ਜਾਂਦਾ ਕਿ ਉਹਨਾਂ ਨੇ ਆਪਣੀ ਰਿਸਪੋਂਸੀਬਿਲਿਟੀਜ਼ ਹੈ ਜਿਹੜੀ ਉਹਨਾਂ ਨੂੰ ਕਿੱਦਾਂ ਪਰਫੋਰਮ ਕਰਨਾ ਹੈ ਕਿੱਦਾਂ ਵਰਕ ਕਰਨਾ ਹੈ ਰੈਗੂਲਰਲੀ ਕਿੱਦਾਂ ਆਪਣੀ ਕੰਪਨੀ ਦੇ ਗੋਲਸ ਜਾਂ ਟਾਸਕ ਨੂੰ ਕੰਪਲੀਟ ਕਰਨਾ ਹੈ ਸੋ ਲੀਡਰਸ਼ਿਪ ਉਹਨਾਂ ਨੂੰ ਇੱਕ ਤਰ੍ਹਾਂ ਦੀ ਕਹਿ ਸਕਦੇ ਡਾਇਰੈਕਸ਼ਨ ਦੇ ਦਿੰਦੀ ਹੈ ਲੀਡਰਸ ਪ੍ਰੋਵਾਈਡ ਕੀਤੇ ਜਾਂਦੇ ਆ ਜਦ ਲੀਡਰ ਸਾਨੂੰ ਗਾਈਡ ਕਰਦੇ ਆ ਕਿ ਵਰਕ ਇਸ ਤਰ੍ਹਾਂ ਕਰਨ ਦੀ ਬਜਾਏ ਇਸ ਤਰ੍ਹਾਂ ਕਰੋ ਬੈਸਟ ਵੇ ਨਾ ਹੋਏਗਾ ਸੋ ਇੱਕ ਡਾਇਰੈਕਸ਼ਨ ਜੀ ਕਹਿ ਸਕਦੇ ਹਾਂ ਮਿਲ ਜਾਂਦੀ ਹੈ ਲੀਡਰਸ਼ਿਪ ਇਜ਼ ਸੈਟਿੰਗ ਐਂਡ ਅਚੀਵਿੰਗ ਗੋਲਸ ਟੈਕਲਿੰਗ ਦੀ ਕੰਪੀਟੀਸ਼ਨ ਕੰਪੀਟੀਸ਼ਨ ਨੂੰ ਟੈਕਲ ਮਤਲਬ ਫੇਸ ਕਰਨਾ ਐਂਡ ਸੋਲਵ ਪ੍ਰੋਬਲਮ ਡਿਸੀਜਿਵਲੀ ਐਂਡ ਕੁਇਕਲੀ ਜਿਹੜੀ ਪ੍ਰੋਬਲਮਸ ਹੈ ਉਹਨਾਂ ਨੂੰ ਕੁਇਕਲੀ ਸੋਲਵ ਕਰ ਪਾਉਂਦੇ ਆ ਜਦ ਸਾਡੇ ਕੋਲ ਇੱਕ ਲੀਡਰ ਹੁੰਦਾ ਹੈ ਓਬਵੀਅਸ ਅਗਰ ਸਾਨੂੰ ਕੋਈ ਗਾਈਡ ਕਰਨ ਵਾਲਾ ਪਰਸਨ ਹੋਣਾ ਆਪਾਂ ਵੀ ਸਟੱਡੀ ਖੁਦ ਤੋਂ ਨਹੀਂ ਕਰ ਸਕਦੇ ਸੋ ਸਾਨੂੰ ਸਭ ਨੂੰ ਇੱਕ ਗਾਈਡੈਂਸ ਕਰਨ ਵਾਲੇ ਜਾਂ ਟੀਚਰ ਦੀ ਨੀਡ ਪੈਂਦੀ ਹੈ ਉੱਦਾਂ ਹੀ ਵਰਕ ਕੰਪਨੀ ਦਾ ਕਰਨ ਲਈ ਕੋਈ ਸੁਪਰਵਾਈਜ਼ਰ ਹੋ ਗਿਆ ਕੋਈ ਲੀਡਰ ਹੋ ਗਿਆ ਕੋਈ ਮੈਨੇਜਰ ਹੋ ਗਿਆ ਇਹਨਾਂ ਦੀ ਨੀਡ ਪੈਂਦੀ ਹੈ ਵਰਕਰਸ ਨੂੰ ਸੋ ਇਹ ਲਿਖ ਰੱਖਿਆ ਸਮ ਪੀਪਲਸ ਵਿਦ ਸਟਰੋਂਗ ਲੀਡਰਸ਼ਿਪ ਸਕਿੱਲ ਜਿਹਨਾਂ ਕੋਲ ਸਟਰੋਂਗ ਲੀਡਰਸ਼ਿਪ ਸਕਿੱਲਸ ਹੁੰਦੀਆਂ ਨੇ ਬਿਜ਼ਨਸ ਉਹ ਤਰੱਕੀ ਕਰ ਜਾਂਦੇ ਨੇ ਕੋਈ ਕੰਪਨੀ ਦਾ CEO ਬਣ ਜਾਂਦਾ ਕੋਈ COO ਬਣ ਜਾਂਦਾ ਕੋਈ CFO ਬਣ ਜਾਂਦਾ ਕੋਈ ਪ੍ਰੈਜ਼ੀਡੈਂਟ ਬਣ ਜਾਂਦਾ ਠੀਕ ਹੈ ਔਰ ਕੋਈ ਚੇਅਰਸ ਆਫ ਦੀ ਕੰਪਨੀ ਸੋ ਇਹ ਸਿੰਪਲੀ ਇਹਦੀ ਐਕਸਪਲੇਨੇਸ਼ਨ ਲਿਖ ਰੱਖੀ ਹੈ ਕੀ ਮੀਨਿੰਗ ਹੈ ਲੀਡਰਸ਼ਿਪ ਦਾ ਲੀਡਰ ਕਰਨਾ ਕਿਸੇ ਆਪਣੇ ਗਰੁੱਪ ਨੂੰ ਹੁਣ ਇਹਦੀ ਐਡਵਾਂਟੇਜ ਦੇਖ ਲਓ ਪੁਆਇੰਟਸ ਤੁਸੀਂ ਅਗਰ ਨੋਟਿਸ ਕੀਤਾ ਹੋਵੇ ਜਿੰਨੇ ਵੀ ਪੁਆਇੰਟਸ ਤੁਹਾਨੂੰ ਮੈਂ ਕਰਾਏ ਨੇ ਐਡਵਾਂਟੇਜਿਸ ਅਤੇ ਡਿਸਐਡਵਾਂਟੇਜਿਸ ਬਹੁਤ ਹੱਦ ਤੱਕ ਮਿਲਦੀਆਂ ਜੁਲਦੀਆਂ ਸੀ ਸਾਰੀਆਂ ਠੀਕ ਹੈ ਬਾਰ ਬਾਰ ਪੁਆਇੰਟ ਆਉਂਦੇ ਆ ਦੇਖੋ ਪ੍ਰੋਪਰਲੀ ਤੁਸੀਂ ਡਿਸੀਜਨ ਲੈ ਪਾਓਗੇ ਹੁਣ ਸੇਮ ਪੁਆਇੰਟ ਇਹਦੇ 'ਚ ਵੀ ਰਿਪੀਟਿਡ ਹੈ ਕਿ ਪ੍ਰੋਪਰ ਡਿਸੀਜਨ ਮੇਕਿੰਗ ਅਗਰ ਤੁਹਾਨੂੰ ਇੱਕ ਲੀਡਰ ਹੋਏਗਾ ਤਾਂ ਤੁਸੀਂ ਪ੍ਰੋਪਰਲੀ ਡਿਸੀਜਨ ਲੈ ਪਾਓਗੇ ਸੇਮ ਕਮਿਊਨੀਕੇਸ਼ਨ 'ਚ ਵੀ ਸੀਗਾ ਕੰਟੀਨਿਊਸ ਪ੍ਰੋਸੈਸ ਤੇ ਸਾਰਿਆਂ 'ਚ ਸੀਗਾ ਕਿ ਕੰਟੀਨਿਊਸਲੀ ਇੱਕ ਪ੍ਰੋਸੈਸ ਹੈ ਜਿਹੜਾ ਚੱਲਦਾ ਹੀ ਰਹਿੰਦਾ ਹੈ ਸੇਮ ਐਜ਼ ਇਟ ਇਜ਼ ਲੀਡਰਸ਼ਿਪ ਵੀ ਕੰਟੀਨਿਊਸ ਪ੍ਰੋਸੈਸ ਹੈ ਉਸ ਤੋਂ ਬਾਅਦ ਇਹਦੀ ਵੀ ਜ਼ਰੂਰਤ ਓਲ ਲੈਵਲ 'ਤੇ ਪੈਂਦੀ ਹੈ ਨੀਡਿਡ ਐਟ ਓਲ ਲੈਵਲ ਫਿਰ ਪ੍ਰੋਪਰ ਯੂਟੀਲਾਈਜੇਸ਼ਨ ਆਫ ਰਿਸੋਰਸਿਸ ਦਾ ਤੁਸੀਂ ਪ੍ਰੋਪਰਲੀ ਯੂਟੀਲਾਈਜ਼ ਕਰ ਸਕਦੇ ਹੋ ਟਾਰਗੇਟਸ ਨੂੰ ਆਪਣੇ ਅਚੀਵ ਕਰ ਸਕਦੇ ਹੋ ਅਗਰ ਤੁਹਾਨੂੰ ਕੋਈ ਇੱਕ ਬੰਦਾ ਲੀਡ ਕਰ ਰਿਹਾ ਹੈ ਤਾਂ ਤੁਸੀਂ ਟਾਰਗੇਟਸ ਨੂੰ ਬਹੁਤ ਜਲਦੀ ਲੀਡ ਕਰ ਲਓਗੇ ਅਚੀਵ ਕਰ ਲਓਗੇ ਔਰ ਤੁਹਾਡੇ ਵਿੱਚ ਇੱਕ ਡਿਸਿਪਲਿਨ ਬਣਿਆ ਰਹਿੰਦਾ ਹੈ ਜਦ ਤੁਹਾਡੇ ਉੱਪਰ ਇੱਕ ਲੀਡਰ ਬੈਠਾ ਹੁੰਦਾ ਤੁਸੀਂ ਉਸ ਡਿਸਿਪਲਿਨ ਨੂੰ ਬ੍ਰੇਕ ਨਹੀਂ ਕਰਦੇ ਜਿਸ ਟਾਈਮ ਸ਼ਡਿਊਲ ਦੇ ਅਕੋਰਡਿੰਗ ਉਹਨੇ ਤੁਹਾਨੂੰ ਵਰਕ ਕਰਨ ਨੂੰ ਕਿਹਾ ਤੁਸੀਂ ਉਸ ਤਰ੍ਹਾਂ ਹੀ ਚੱਲਦੇ ਹੋ ਹੁਣ ਇਹਦੀ ਡਿਸਐਡਵਾਂਟੇਜ ਕੀ ਹੈ ਜਿਹੜਾ ਬੰਦਾ ਤੁਹਾਨੂੰ ਲੀਡ ਕਰ ਰਿਹਾ ਉਹਦੇ 'ਚ ਈਗੋ ਆ ਜਾਏਗਾ ਠੀਕ ਹੈ ਮੇਰੇ ਥੱਲੇ ਇੰਨੇ ਸਾਰੇ ਪਰਸਨਸ ਵਰਕ ਕਰ ਰਹੇ ਆ ਸੋ ਉਹਦਾ ਈਗੋ ਇਨਕਰੀਜ਼ ਹੋ ਜਾਏਗਾ ਉਹ ਆਪਣੀ ਪਾਵਰਸ ਦਾ ਮਿਸਯੂਜ਼ ਕਰੇਗਾ ਉਹਦੀ ਲੇਬਰ ਦੀ ਜਿਹੜੀ ਟਰਨ ਓਵਰ ਹੈ ਲੇਬਰਸ ਦੀ ਟਰਨ ਓਵਰ ਰਿਡਿਊਜ਼ ਹੋਏਗੀ ਰੂਡ ਬਿਹੇਵੀਅਰ ਹੋ ਜਾਏਗਾ ਉਹਦਾ ਜਿਹੜਾ ਹੈ ਕਿਉਂਕਿ ਉਹਨੂੰ ਪਤਾ ਮੇਰੇ ਥੱਲੇ ਇੰਨੇ ਸਾਰੇ ਪਰਸਨਸ ਹੈ ਮੈਂ ਹਾਈ ਪੋਸਟ 'ਤੇ ਹਾਂ ਸੋ ਮੇਰੇ ਤੋਂ ਸਭ ਨੂੰ ਡਰ ਕੇ ਰਹਿਣਾ ਪਊਗਾ ਠੀਕ ਹੈ ਸੋ ਫਰੈਂਡਸ ਕੁਝ ਐਡਵਾਂਟੇਜਸ ਅਤੇ ਡਿਸਐਡਵਾਂਟੇਜਿਸ ਆਫ ਲੀਡਰਸ਼ਿਪ ਐਂਡ ਕੁਝ ਚਾਰ ਪੁਆਇੰਟਸ ਸੀ ਜੋ ਆਈ ਥਿੰਕ ਵੀਡੀਓ ਕਾਫੀ ਲੈਂਥੀ ਹੋ ਗਈ ਹੈ ਤੁਹਾਨੂੰ ਟੋਪਿਕ ਐਕਸਪਲੇਨ ਕਰਦੇ ਕਰਦੇ ਬਟ ਆਈ ਐਮ 100% ਸ਼ਿਓਰ ਕਿ ਇਸ ਤੋਂ ਬਾਅਦ ਤੁਹਾਨੂੰ ਟੋਪਿਕ ਰੀਡ ਕਰਨ ਦੀ ਨੀਡ ਨਹੀਂ ਪਏਗੀ ਬਟ ਫਿਰ ਵੀ ਅਗਰ ਕਿਸੇ ਨੂੰ PDF ਦੀ ਨੀਡ ਪੈਂਦੀ ਹੈ ਤਾਂ ਮੇਰੇ ਕੋਲ ਮੈਸੇਜ ਕਰ ਸਕਦਾ ਹੁਣ ਮੈਂ ਪੁਆਇੰਟ ਤੁਹਾਨੂੰ ਰਿਵਾਈਜ਼ ਕਰਵਾ ਦਿੰਦੀ ਹਾਂ ਸੁਪਰਵੀਜ਼ਨ ਸੈਕਿੰਡ ਮੋਟੀਵੇਸ਼ਨ ਕਮਿਊਨੀਕੇਸ਼ਨ ਲੀਡਰਸ਼ਿਪ ਹੁਣ ਇਹ ਚਾਰੋਂ ਪੁਆਇੰਟ ਸੁਣ ਕੇ ਅਗਰ ਤੁਹਾਡੇ ਦਿਮਾਗ 'ਚ ਸਾਰਾ ਪ੍ਰੋਸੈਸ ਰਿਪੀਟ ਨਹੀਂ ਹੋਇਆ ਤਾਂ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਜੋ ਵੀ ਤੁਹਾਨੂੰ ਮੈਂ ਐਕਸਪਲੇਨ ਕੀਤਾ ਫਸਟ ਕੀਤਾ ਸੀ ਸੁਪਰਵੀਜ਼ਨ ਕਿਉਂ ਨੀਡ ਪੈਂਦੀ ਹੈ ਦੇ ਐਡਵਾਂਟੇਜਿਸ ਅਤੇ ਡਿਸਐਡਵਾਂਟੇਜਿਸ
कम्यूनीकेशन, लीडरशिप सब दे मैनू दसना कमेंट सैक्शन च कितना दा लग्या। सो आई होप फ्रेंड्स तुहानू वीडियो चंगी लगी होएगी। सो मेक श्योर तुसी वीडियो नू अपने फ्रेंड्स दे नाल शेयर जरूर करो, जिन्ने भी तुहाडे फ्रेंड्स ने। हुण इस टॉपिक दे उपर जिद्दां कि तुहाडे नाल चल रहा है डायरेक्टिंग चैप्टर, सो मैं कोशिश कर रही हूँ कि जिन्ने भी इंपॉर्टेंट टॉपिक्स ने इस चैप्टर दे रिलेटेड सिर्फ वो कवरअप करिए। कोई भी इदां दा मटीरियल नहीं तुहानू मेरे चैनल ते मिलन वाला जिहड़ा कदी एग्जाम च नहीं आ रख्या, ठीक है। सो मैं तुहानू यही कहांगी कि तुसी जिद्दां ही कोई वीडियो अपलोड हुंदी आ उहनू देख लिया करो, क्योंकि सिर्फ मैं कोशिश करदी हां कि तुहाडे तक इंपॉर्टेंट क्वेश्चन पहुँचाए जाण। और मेरा टॉपिक इदां दा नहीं